ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਕੀਰਤ ਸਿੰਘ, ਡਿਸਟ੍ਰਿਕਟ ਮੋਗਾ ਤੋਂ। ਪਿਛਲੇ ਕੁਛ ਟਾਈਮ ਤੋਂ ਮੈਨੂੰ ਗਾਲ ਬਲੈਡਰ ਸਟੋਨ ਟਰੇਸ ਹੋਏ ਸੀ, ਜਿਹਦੇ ਰਿਗਾਰਡਿੰਗ ਕਾਫੀ ਮੈਨੂੰ ਤਕਲੀਫ ਵੀ ਰਹੀ। ਅਤੇ ਮੋਸਟਲੀ ਜਿਹੜੀ ਮੇਰੀ ਟੈਸਟਿੰਗ ਹੋਈ ਆ ਉਹ ਲੁਧਿਆਣਾ ਦੇ ਵੱਡੇ ਹੋਸਪਿਟਲਸ ਦੇ ਵਿੱਚ ਹੀ ਹੋਈ ਹੈ। ਜਿੰਨੇ ਵੀ ਸਰਜਨਸ ਦੇ ਨਾਲ, ਡਾਕਟਰਸ ਦੇ ਨਾਲ ਕੰਸਲਟ ਕੀਤਾ, ਉਹਨਾਂ ਸਾਰਿਆਂ ਨੇ ਮੈਨੂੰ ਸਰਜਰੀ ਰਿਕਮੈਂਡ ਕੀਤੀ ਸੀ। ਬਟ ਸਰਜਰੀ ਦਾ ਜਿਵੇਂ ਨਾਮ ਹੀ ਕਾਫੀ ਵੱਡਾ ਹੁੰਦਾ, ਸਰਜਰੀ ਤੋਂ ਕਾਫੀ ਡਰ ਲੱਗਦਾ ਸੀ ਵੀ ਪਤਾ ਨਹੀਂ ਸਰਜਰੀ ਕੀ ਹੋਊਗੀ। ਇਨ ਬਿਟਵੀਨ ਮੇਰੇ ਇੱਕ ਫਰੈਂਡ ਨੇ ਮੈਨੂੰ ਡਾਕਟਰ ਅਮਿਤ ਸੂਦ ਜੀ ਬਾਰੇ ਦੱਸਿਆ ਵੀ ਇੱਕ ਵਾਰ ਇਹਨਾਂ ਨੂੰ ਜ਼ਰੂਰ ਮਿਲੋ ਕਹਿੰਦੇ, ਅਤੇ ਇਹਨਾਂ ਨੂੰ ਮੈਂ ਫੋਨ ਕਰਕੇ ਅਪੁਆਇੰਟਮੈਂਟ ਲੈ ਕੇ, ਅਤੇ ਸਿਰਫ 5 ਮਿੰਟ ਮਿਲਿਆ ਸੀਗਾ। ਉਸ 5 ਮਿੰਟ ਦੇ ਦੌਰਾਨ ਇਹਨਾਂ ਨੇ ਮੈਨੂੰ ਕੌਨਫੀਡੈਂਸ ਦੇ ਵਿੱਚ, ਇਹਨਾਂ ਨੇ ਬਹੁਤ ਮੈਨੂੰ ਵਧਾਇਆ, ਕੌਨਫੀਡੈਂਸ ਇਨਕਰੀਜ਼ ਕੀਤਾ। ਅਤੇ ਉਹ ਕਹਿੰਦੇ ਵੀ ਇਹ ਕੋਈ ਸਰਜਰੀ ਹੈ ਜਿਹੜੀ ਬਹੁਤ ਮਾਈਨਰ ਜੀ ਹੁੰਦੀ ਹੈ, ਕੋਈ ਐਡੀ ਗੱਲ ਨਹੀਂ, ਲੈਪਰੋਸਕੋਪੀ ਕਿਉਂਕਿ ਬਹੁਤ ਵਧੀਆ ਟੈਕਨੀਕਸ ਕਹਿੰਦੇ ਸਾਡੇ ਕੋਲ ਅਵੇਲੇਬਲਸ ਹੈਗੀਆਂ, ਅਤੇ ਤੁਸੀਂ ਇੱਕ ਵਾਰ ਡਿਸੀਜ਼ਨ ਲਓ ਆਪਦਾ ਜੋ ਵੀ ਹੈ, ਅਤੇ ਤੁਸੀਂ ਖੁਦ ਯਾਦ ਰੱਖੋਗੇ ਸਰਜਰੀ ਨੂੰ ਇਸਨੂੰ। ਅਤੇ ਅਸੀਂ ਕੁਇਕ, ਕਿਉਂਕਿ ਜ਼ਿਆਦਾ ਟਾਈਮ ਨਹੀਂ ਸੀ, ਪ੍ਰੋਬਲਮ ਵੱਧਦੀ ਜਾ ਰਹੀ ਸੀ, ਡਾਈਜੈਸਟਿਵ ਸਿਸਟਮ ਦੇ ਵਿੱਚ ਵੀ ਪ੍ਰੋਬਲਮ ਆਈ ਹੋਈ ਸੀ, ਅਤੇ ਅਸੀਂ ਡਿਸੀਜ਼ਨ ਲਿਆ। ਇਹਨਾਂ ਨੇ ਲੈਪਰੋਸਕੋਪੀ ਮੈਂ ਕਰਵਾਈ ਇਹਨਾਂ ਕੋਲੋਂ, ਅਤੇ ਜਿਸ ਦਿਨ ਮੇਰੀ ਲੈਪਰੋਸਕੋਪੀ ਹੋਈ ਗਲ ਬਲੈਡਰ ਦੀ, ਅਤੇ ਉਸੇ ਦਿਨ ਹੀ 2 ਘੰਟੇ ਬਾਅਦ ਸਿਰਫ ਸਰ ਮੈਨੂੰ ਖੁਦ ਮਿਲਣ ਆਏ, ਅਤੇ ਜਦੋਂ ਇਹਨਾਂ ਨੇ ਹਾਲ ਚਾਲ ਮੈਨੂੰ ਪੁੱਛਿਆ ਅਤੇ ਕਿ ਵੀ ਕੋਈ ਪ੍ਰੋਬਲਮ ਤਾਂ ਨਹੀਂ, ਬਸ ਮੈਂ ਇਹਨਾਂ ਨੂੰ ਇਹੀ ਕਿਹਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਤਾਂ ਲੱਗ ਵੀ ਨਹੀਂ ਰਿਹਾ ਵੀ ਮੇਰੀ ਕੋਈ ਸਰਜਰੀ ਹੋਈ ਆ, ਅਤੇ ਮੈਂ ਵਾਸ਼ਰੂਮ ਜਾਣਾ ਵਾਂ। ਅਤੇ ਸਰ ਕਹਿੰਦੇ ਵੀ ਤੂੰ ਖੁਦ ਉੱਠ ਕੇ ਜਾਣਾ। ਇਹਨਾਂ ਨੇ ਮੈਨੂੰ ਮਾੜੀ ਜਿਹੀ ਸਪੋਰਟ ਦੇ ਕੇ ਇੱਕ ਵਾਰ ਉਠਾਤਾ, ਅਤੇ ਲੈਪਰੋਸਕੋਪੀ ਤੋਂ ਜਸਟ 2 ਆਵਰਸ ਬਾਅਦ ਮੈਂ ਖੁਦ ਤੁਰ ਕੇ ਵਾਸ਼ਰੂਮ ਗਿਆ। ਉਸ ਤੋਂ ਬਾਅਦ ਮੈਂ ਤੁਰ ਫਿਰ ਕੇ ਜਿਹੜਾ ਰੂਮ ਮੈਂ ਲਿਆ ਸੀਗਾ ਉਹ ਰੂਮ ਤੱਕ ਵੀ ਮੈਂ ਜਾ ਆਇਆ। ਮੈਨੂੰ ਲੱਗ ਨਹੀਂ ਸੀ ਰਿਹਾ ਵੀ ਮੇਰੀ ਕੋਈ ਸਰਜਰੀ ਹੋਈ ਆ। ਵੈਸੇ ਮੈਂ ਸਾਰੇ ਵੀਰਾਂ ਭੈਣਾਂ ਨੂੰ ਇਹ ਸੁਜੈਸਟ ਕਰੂੰਗਾ ਵੀ ਤੁਸੀਂ ਗਾਲ ਬਲੈਡਰ ਜਿਹਨਾਂ ਨੂੰ ਪ੍ਰੋਬਲਮ ਹੈ ਸਟੋਨ ਦੀ, ਇੱਕ ਵਾਰੀ ਲੈਪਰੋਸਕੋਪੀ ਦੇ ਰਿਗਾਰਡਿੰਗ ਸਰ ਨੂੰ, ਅਮਿਤ ਸੂਦ ਜੀ ਨੂੰ ਮਿਲੋ ਜ਼ਰੂਰ, ਕਿਉਂਕਿ ਕਾਫੀ ਫੇਮਸ ਆ। ਮੇਰੇ ਲਈ ਤਾਂ ਇਹ ਬਹੁਤ ਕਿੰਗ ਆਫ ਸਰਜਨ ਹੀ ਆ ਜਿਨ੍ਹਾਂ ਨੇ ਇੰਨੀ ਨੀਟ ਐਂਡ ਕਲੀਨ ਜਿਹੜੀ ਸਰਜਰੀ ਮੇਰੀ ਕੀਤੀ ਹੈ। ਲੈਪਰੋਸਕੋਪੀ ਤੋਂ ਬਾਅਦ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਵਧੀਆ ਡਾਈਜੈਸਟਿਵ ਸਿਸਟਮ ਵਧੀਆ ਚੱਲ ਰਿਹਾ, ਅਤੇ ਮੈਂ ਥੈਂਕਸ ਕਰਦਾ ਡਾਕਟਰ ਅਮਿਤ ਸੂਦ ਜੀ ਦਾ, ਉਹਨਾਂ ਦੇ ਸਟਾਫ ਦਾ ਜੋ ਇੰਨਾ ਕੋਆਪਰੇਟਿਵ ਸਟਾਫ ਆ ਮੈਨੂੰ, ਅਤੇ ਬਹੁਤ ਵਧੀਆ ਉਹਨਾਂ ਨੇ, ਕਿਉਂਕਿ ਜਿੱਥੋਂ ਤੱਕ ਛੁੱਟੀ ਦੀ ਗੱਲ ਸੀ, ਸਰਜਰੀ ਵਾਲੇ ਦਿਨ ਵੀ ਸਰ ਮੈਨੂੰ ਕਹਿੰਦੇ ਸੀ ਜੇ ਤੁਸੀਂ ਜਾਣਾ ਤਾਂ ਚਲੇ ਜਾਓ, ਜਿਸ ਦਿਨ ਸਰਜਰੀ ਹੋਈ ਸੀ। ਮੇਰੇ ਖਿਆਲ ਕੋਈ ਡਾਕਟਰ ਨੇ ਅੱਜ ਤੱਕ ਇਸ ਤਰ੍ਹਾਂ ਨਹੀਂ ਕਿਹਾ ਹੋਣਾ ਵੀ ਲੈਪਰੋਸਕੋਪੀ ਤੋਂ ਬਾਅਦ ਤੁਸੀਂ ਉਸੇ ਦਿਨ ਹੀ ਚਲੇ ਜਾਓ। ਜੋ ਲੁਧਿਆਣੇ ਦੇ ਹੋਸਪਿਟਲਸ ਦੇ ਵਿੱਚ ਮੈਂ ਪਤਾ ਕੀਤਾ, ਉਹ ਕਹਿੰਦੇ ਸੀਗੇ ਵੀ ਅਸੀਂ ਲੈਪਰੋਸਕੋਪੀ ਤੋਂ ਬਾਅਦ ਤੁਹਾਨੂੰ 3 ਦਿਨ ਰੱਖਾਂਗੇ, ਅਸੀਂ ਤੁਹਾਡੀ ਦੁਬਾਰਾ ਟੈਸਟਿੰਗ ਕਰਵਾ ਦੇਖਾਂਗੇ, ਤੁਹਾਡਾ ਯੂਰਿਨ ਵੋਲਿਊਮ ਦੇਖਾਂਗੇ। ਬਟ ਉਸ ਟਾਈਪ ਦਾ ਕੁਛ ਨਹੀਂ, ਸਰ ਨੇ ਮੈਨੂੰ ਜਸਟ ਉਸੇ ਦਿਨ ਹੀ ਮੈਨੂੰ ਸ਼ਾਮ ਨੂੰ ਕਹਿੰਦੇ ਸੀ ਵੀ ਜੇ ਤੁਸੀਂ ਗੁੱਡ ਫੀਲ ਕਰਦੇ ਆ ਤੁਸੀਂ ਜਾ ਸਕਦੇ ਆ। ਬਟ ਉਹ ਥੋੜ੍ਹਾ ਟਾਈਮ ਸੀ, ਅਸੀਂ ਵੈਰੀ ਨੈਕਸਟ ਡੇ ਅਸੀਂ ਸੁਬਹ ਹੀ ਚਲੇ ਗਏ, ਸਾਨੂੰ ਦੁਪਹਿਰ ਤੱਕ ਸਾਨੂੰ ਛੁੱਟੀ ਹੋ ਗਈ ਸੀ, ਦੁਪਹਿਰ ਤੱਕ ਅਸੀਂ ਚਲੇ ਗਏ ਸੀਗੇ, ਅਤੇ ਕੋਈ ਪ੍ਰੋਬਲਮ ਨਹੀਂ ਆਈ। ਮੈਂ ਨੋਰਮਲ ਆਪਦੀ ਸਾਰੀ ਰੂਟੀਨ ਦੇ ਜੋ ਐਕਸਰਸਾਈਜ਼ ਆ ਜੋ ਵਰਕ ਆ ਮੈਂ ਕਰ ਰਿਹਾ ਵਾਂ, ਅਤੇ ਮੈਂ ਤਾਂ ਭੁੱਲ ਵੀ ਚੁੱਕਿਆ ਵਾਂ ਵੀ ਮੇਰੀ ਜਿਹੜੀ ਲੈਪਰੋਸਕੋਪੀ ਹੋਈ ਹੈ। ਥੈਂਕ ਯੂ ਜੀ।